ਆ ਦੇਖ ਤੂਫਾਨ ਅੱਜ 26 ਤਰੀਕ ਨੂੰ ਸ਼ਾਮ ਦਾ। ਜਾਲੀ ਨਹੀਂ ਖੋਲ੍ਹਣ ਦੀ, ਮਾੜੀ ਖੋਲ੍ਹ ਕੇ ਮੈਂ ਟਰਾਈ ਕਰ ਦਿੰਦਾ ਹੁਣੇ ਵੀ। ਆ ਦੇਖੋ ਬਰਫ਼ ਅੰਦਰ ਨੂੰ ਪੈ ਰਹੀ ਹੈ, ਹਵਾ ਚੱਲ ਰਹੀ ਹੈ ਪੂਰੀ। ਕਿੰਨਾ ਤੂਫਾਨ ਹੁੰਦੀ ਪਈ ਹੈ ਤੂਫਾਨ ਦੀ। ਆਹ ਦੇਖੋ ਕਿੰਨੀ ਆ ਰਹੀ ਹੈ, ਬਾਲਕਨੀ ਨਹੀਂ ਆ ਰਹੀ ਹੈ, ਵੀਡੀਓ ਬਣਾ ਰਿਹਾ। ਦੇਖੋ ਜਾਲੀ ਬੰਦ ਕਰਨ ਲੱਗੇ ਆ, ਗੇਟ ਵੀ। ਮਾਈ ਗॉड ਕਿੰਨੀ ਹਨੇਰੀ ਹੈ। ਜਾਲੀ ਖੋਲ ਨਹੀਂ ਹੁੰਦੀ, ਜਾਲੀ ਖੋਲੇ ਤਾਂ ਅੰਦਰ ਨੂੰ ਆਉਂਦੀ ਹੈ ਬਰਫ਼ ਸਾਰੀ। ਦੇਖੋ ਤੂਫਾਨ ਕਿਆ ਕਰੂ ਜੀ ਬੰਦਾ।